हेलो जी मेरे लो प्यार भरी सत श्री अकाल। मैं सरबजीत कौर, मेरे चैनल रंगला पंजाब कंसर विच तुहाडा सारिआं दा बहुत बहुत स्वागत है। उम्मीद करदी हां कि तुसीं सारे ठीक ठाक होवोगे। परमात्मा सब दे घरे तंदुरुस्तियां खुशियां बख्शे। ते वीडियो शुरू करन तों पहलां इक रिक्वेस्ट है कि वीडियो नूं एंड तक जरूर सुनियो तां जो तुहाडी जिंदगी दे विच कुछ बदलाव आ सके। कुछ इहो जिहा जो बीतिया हुंदा उस नूं भुला के तुसीं अगे वध सको। ते हां जी, किसे पिंड दे विच एक फकीर रहिंदा सी, जंगलां दे विच काफी समय तों रह रहा सी। ते एक लकड़हारा डेली लकड़ां वड के अपना गुजारा करदा सीगा। ते ओह डेली लकड़ां लै के आया करे गुजारे जोगियां, ते उन्नियां क लकड़ां लिया के वेच के आपदे घर दी रोजी रोटी चला रहा सीगा। तां फकीर ने वेख्या कि इह विचारा आपदे टाइम पास वास्ते मामूली जी लकड़ कटदा कट के वेच दिंदा, ते चल इन्ने नाल उहदा गुजारा चल रहा। ते फिर उन्हें की कीता, फकीर ने कहा कि भगत अगे जाया कर थोड़ा जा। ता उस लकड़हारे ने सोचा कि फकीर आ जिहड़ा बहुत समय दा इत्थे रहिंदा, ते इहनूं अगे पता होगा, हो सकदा कोई मेरे भले वास्ते होवे तां मैनूं अगे जाना चाहीदा। क्योंकि ओह लकड़हारा वी डेली उसे लाइन ते उसे जंगल दे विच आउंदा सीगा लकड़ां कट्टण वास्ते जिथे ओह फकीर रहिंदा सी। ता उन्हें लकड़हारे ने मन्निया ते मन के ओह अगे चला गया। जदों अगे थोड़ा जिहा अगे गया ते अगे चील दी लकड़ मिली उहनूं। हुण चील दी लकड़ कट के बाजार दे विच वेची ता पहलां वाली लकड़ नालों उहनूं कीमत जिहड़ी उहदी ज्यादा मिली। तुहानूं सारिआं नूं पता है कि चील दी लकड़ महंगी आ, साडे किकर दीआं लकड़ां नालों उह ज्यादा महंगी हुंदी आ। ते उहदे विच थोड़ा जिहा उहनूं पहलां नालों प्रॉफिट मिलिआ। ता उहनें सोचिआ कि फकीर ने मेरा काफी फायदा कीता, चलो पहला नालों कुछ मेनू मेहनत का मुल मिल गया, ते इहदे नाल मेरा अज दा जिहड़ा घर दा गुजारा बहुत वधिया चलूगा। ते ओह अगले दिन फिर गया ता उहनूं फकीर फिर टकरिया, कहिंदा भगता मैं तैनूं कहा सीगा वी अगे जा थोड़ा जिहा। ता उहने की लकड़हारे ने फिर इही कीता कि ओह पल जिवें लै चील दी लकड़ कोल गया सी, ता अगले दिन उस तों वी अगे चला गया ओह। जदों उस तों वी अगे चलिया गया तां उत्थे उहनूं चंदन दी लकड़ मिली। चंदन दी लकड़ देख के ओह बहुत ज्यादा खुश होया कि मैं तां एवें पिछे कूड़ा करकट ही वेचदा रहा, मैनूं इस चीज बारे पता ही नहीं सीगा वी मैं पहलां तों अगे आ जांदा। बाकी जदों समां आउंदा अपना चंगे माड़े टाइम दा ती ओह पुछ के दा नहीं आउंदा। अचानक आपां अमीर वी हो सकदे आ ते आपां रातों रात गरीब वी हो सकदे आ, इह परमात्मा दा देन आ सारा। ते उसने जदों चंदन दी लकड़ नूं बाजार ते वेचिआ तां बहुत ज्यादा महंगी विकी, ते ओह कुझ ही समें दे विच बहुत ज्यादा अमीर हो गया। ते किथे ओह लोकां दे जाके ढाल ते लकड़ वेचदा सी, किथे ओह खुद दा आरा लग गया, ढाल लग गई, बाकी लकड़हारे आके उहदी दुकान ते आके लकड़ां वेचदे सीगे। ते पुराने घर तों नवां घर बना लिया, चंगी दुकान बना ली, बहुत वड्डा बिजनेसमैन बन गया ओह। तां इक दिन जदों ਇਹ ਸਾਰਾ ਕੁਛ ਦੇਖਦਿਆਂ ਫਕੀਰ ਉਥੋਂ ਦੀ ਲੰਘ ਰਿਹਾ ਸੀ ਤਾਂ ਉਹਨੂੰ ਪਤਾ ਲੱਗਿਆ ਕਿ ਉਹੀ ਲੱਕੜਹਾਰਾ ਜਿਹਨੂੰ ਮੈਂ ਲੱਕੜਾਂ ਬਾਰੇ ਅੱਗੇ ਜਾਣ ਬਾਰੇ ਕਿਹਾ ਸੀਗਾ। ਹਾਲਾਂਕਿ ਫਕੀਰ ਨੇ ਚੰਗੀ ਮਾੜੀ ਲੱਕੜ ਵਾਸਤੇ ਨਹੀਂ ਸੀ ਕਿਹਾ, ਫਕੀਰ ਦਾ ਕੋਈ ਹੋਰ ਮੈਸੇਜ ਹੋਰ ਸੁਨੇਹਾ ਸੀਗਾ ਉਹਨੂੰ ਅੱਗੇ ਭੇਜਣ ਦਾ। ਤੇ ਪਰ ਜਿਹੜੇ ਦੁਨਿਆਵੀ ਧੰਦੇ ਆਪਾਂ ਕਿਸੇ ਹੋਰ ਪਾਸੇ ਜਾ ਵੜਦੇ ਹਾਂ। ਤਾਂ ਜਦੋਂ ਉਹਨੇ ਲੱਕੜਹਾਰੇ ਨੇ ਦੇਖਿਆ ਕਿ ਉਹੀ ਫਕੀਰ ਆ ਜਿਹੜਾ ਕਿ ਮੈਨੂੰ ਡੇਲੀ ਅੱਗੇ ਜਾਣ ਵਾਸਤੇ ਕਹਿੰਦਾ ਸੀਗਾ, ਜਿਹਦੀ ਬਦੌਲਤ ਅੱਜ ਮੈਂ ਇੱਥੋਂ ਤੱਕ ਪਹੁੰਚ ਗਿਆ, ਇੰਨਾ ਕੁ ਧਨ ਕਮਾ ਲਿਆ, ਇੰਨਾ ਕੁ ਪੈਸਾ ਮੇਰੇ ਕੋਲ ਹੋ ਗਿਆ ਕਿ ਮੈਂ ਇੱਕ ਪੂਰੇ ਬਾਜ਼ਾਰ ਦੇ ਵਿੱਚ ਮੇਰਾ ਨਾਂ ਚੱਲਦਾ, ਮੈਂ ਇੱਕ ਖਾਸ ਲੱਕੜਹਾਰਾ, ਖਾਸ ਮੇਰਾ ਆਰਾ, ਖਾਸ ਦੁਕਾਨ ਆ ਜਿਹੜਾ ਕਿ ਸਾਰਾ ਕੁਛ ਮੇਰੀ ਢਾਲ ਤੇ ਆ ਕੇ ਵਿਕਦਾ। ਤੇ ਕਿਉਂ ਨਾ ਇਸ ਫਕੀਰ ਦਾ ਆਸ਼ੀਰਵਾਦ ਦੁਆਰਾ ਲਿਆ ਜਾਵੇ, ਇਸ ਦਾ ਮਾਨ ਸਨਮਾਨ ਕੀਤਾ ਜਾਵੇ। ਤੋ ਲੱਕੜਹਾਰਾ ਦਵਾ ਦਾ ਉੱਠ ਕੇ ਉਸ ਫਕੀਰ ਦੇ ਚਰਨੀ ਪਿਆ, ਉਹਨਾਂ ਤੋਂ ਆਸ਼ੀਰਵਾਦ ਲੈ ਕੇ ਮੈਂ ਤੁਹਾਡੀ ਬਦੌਲਤ ਅੱਜ ਇੱਥੋਂ ਤੱਕ ਪਹੁੰਚ ਗਿਆ, ਤੇ ਆਓ ਬੈਠੋ ਇਸ ਦੁਕਾਨ ਨੂੰ, ਇਸ ਆਰੇ ਨੂੰ ਤੁਸੀਂ ਆਸ਼ੀਰਵਾਦ ਦਿਓ ਕਿ ਇਹ ਦਿਨ ਦੁੱਗਣੀ ਰਾਤ ਚੌਗਣੀ ਕਮਾਈ ਕਰੇ। ਤਾਂ ਉਹ ਜਿਹੜਾ ਲੱਕੜ ਫਕੀਰ ਸੀ ਉਹ ਦੇਖ ਰਿਹਾ ਸੀਗਾ ਕਿ ਬੰਦਾ ਅਮੀਰ ਤਾਂ ਬਾਹਰੀ ਦੁਨੀਆਂ ਚ ਤਾਂ ਅਮੀਰ ਬਹੁਤ ਜ਼ਿਆਦਾ ਹੋ ਗਿਆ, ਦੇਖਣ ਨੂੰ ਬਹੁਤ ਅਮੀਰ ਹੋ ਗਿਆ ਕਿਉਂਕਿ ਸੁੱਖ ਸਹੂਲਤਾਂ ਸਾਰੀਆਂ ਉਹਦੇ ਕੋਲ ਇਸ ਟਾਈਮ ਸੀਗੀਆਂ। ਤਾਂ
ਆਪਾਂ ਵੀ ਉਸ ਬੰਦੇ ਨੂੰ ਇਹ ਸਮਝਦੇ ਹਾਂ ਕਿ ਬੰਦਾ ਬਹੁਤ ਅਮੀਰ ਹੈ ਜਿਹਦੇ ਕੋਲੇ ਪੈਸਾ ਹੁੰਦਾ ਕਿ ਮੰਨਿਆ ਨੀ ਉਹ ਜਰੂਰੀ ਨੀ ਹੁੰਦਾ ਕਿ ਉਹ ਬੰਦਾ ਅੰਦਰੋਂ ਵੀ ਖੁਸ਼ ਹੋਵੇ ਚਾਹੇ ਜਿਹੜੀ ਉਹਦੀ ਅੰਦਰ ਦੀ ਆਤਮਾ ਉਹ ਵੀ ਹੱਸਦੀ ਖੇਡਦੀ ਹੋਵੇ ਕਿ ਮੈਂ ਬਹੁਤ ਖੁਸ਼ ਹਾਂ ਮੇਰੇ ਕੋਲੇ ਹਰ ਸੁੱਖ ਸਹੂਲਤਾਂ ਪੈਸੇ ਨਾਲ ਆਪਣੀਆਂ ਜਿਹੜੀਆਂ ਸੁੱਖ ਸਹੂਲਤਾਂ ਉਹ ਤਾਂ ਆਪਾਂ ਖਰੀਦ ਸਕਦੇ ਹਾਂ ਪਰ ਜਿਹੜੀਆਂ ਅੰਦਰ ਦੀਆਂ ਖੁਸ਼ੀਆਂ ਉਹ ਨੀ ਆਪਾਂ ਖਰੀਦ ਸਕਦੇ ਤਾਂ ਫਿਰ ਉਹਨੇ ਉਸ ਲੱਕੜਹਾਰਾ ਫਕੀਰ ਨੇ ਫਿਰ ਲੱਕੜਹਾਰੇ ਨੂੰ ਪੁੱਛਿਆ ਕਿ ਭਗਤਾ ਤੂੰ ਖੁਸ਼ ਨੀ ਲੱਗਦਾ ਹਜੇ ਵੀ ਬਾਹਰੋਂ ਚਾਹੇ ਤੂੰ ਬਹੁਤ ਹੀ ਅਮੀਰ ਹੋ ਗਿਆ ਪਰ ਤੇਰੀ ਅੰਦਰ ਵਾਲੀ ਦੁਨੀਆਂ ਜਿਹੜਾ ਅੰਦਰਲਾ ਸੁੱਖ ਆ ਤੇਰਾ ਉਹ ਹਜੇ ਵੀ ਦੁਖੀ ਆ ਤੂੰ ਤਾਂ ਇੰਨਾ ਸੁਣਦਿਆਂ ਜਿਹੜਾ ਲੱਕੜਹਾਰਾ ਸੀ ਉਹ ਫਕੀਰ ਦੇ ਸਾਹਮਣੇ ਉੱਚੀ ਉੱਚੀ ਰੋਣ ਲੱਗ ਗਿਆ ਕਿ ਫਕੀਰ ਸਾਹਿਬ ਜੀ ਮਹਾਂਪੁਰਸ਼ੋ ਮੈਂ ਬਹੁਤ ਜਿਆਦਾ ਅਮੀਰ ਹੋ ਗਿਆ ਬਹੁਤ ਸੁੱਖ ਸਹੂਲਤਾਂ ਹੋ ਗਈਆਂ ਪਰ ਮੇਰੇ ਦੋ ਬੇਟੇ ਸੀਗੇ ਜਿਹੜੇ ਦੋਨੇ ਹੀ ਮੈਨੂੰ ਬਹੁਤ ਜਿਆਦਾ ਤੰਗ ਕਰਦੇ ਆ ਉਸ ਤੋਂ ਵੀ ਚੰਦ ਮੇਰੀਆਂ ਨੋਹਾਂ ਜਿਹੜੀਆਂ ਕਿ ਪੈਸੇ ਨੂੰ ਪੈਸਾ ਨਹੀਂ ਸਮਝਦੀਆਂ ਬਹੁਤ ਸਾਰਾ ਪੈਸਾ ਵਰਾਨ ਕਰਦੇ ਆ ਜਿਹੜੇ ਪੁੱਤਰ ਆ ਮੇਰੇ ਉਹ ਨਸ਼ਿਆਂ ਚ ਪੈ ਚੁੱਕੇ ਆ ਤੇ ਮੈਂ ਇਸ ਕਰਕੇ ਉਹਦੇ ਪੁੱਤਰਾਂ ਤੋਂ ਬਹੁਤ ਜਿਆਦਾ ਦੁਖੀ ਆ ਪੈਸਾ ਤਾਂ ਜ਼ਰੂਰ ਆ ਮੇਰੇ ਕੋਲੇ ਪਰ ਸੁੱਖ ਜਿਹੜਾ ਮੇਰਾ ਅੰਦਰ ਦੀ ਆਤਮਾ ਉਹ ਬਹੁਤ ਜਿਆਦਾ ਦੁਖੀ ਆ ਤਾਂ ਫਿਰ ਉਸ ਤੋਂ ਬਾਅਦ ਫਕੀਰ ਨੇ ਕਿਹਾ ਭਗਤਾ ਮੈਂ ਤੈਨੂੰ ਅੱਗੇ ਜਾਣ ਵਾਸਤੇ ਇਸ ਕਰਕੇ ਕਿਹਾ ਸੀਗਾ ਕਿ ਜਿਹੜੀ ਤੇਰੀ ਅੰਦਰਲੀ ਖੁਸ਼ੀ ਆ ਉਹ ਤੈਨੂੰ ਅੱਗੇ ਜਾ ਕੇ ਹੀ ਮਿਲਣੀ ਸੀ ਤਾਂ ਲੱਕੜਹਾਰੇ ਨੇ ਦੁਬਾਰੇ ਫਿਰ ਪੁੱਛਿਆ ਕਹਿੰਦੇ ਮਹਾਂਪੁਰਸ਼ ਉਸ ਤੋਂ ਅੱਗੇ ਖਾਈ ਸੀ ਤੇ ਖਾਈ ਤੋਂ ਅੱਗੇ ਪਹਾੜ ਸੀਗਾ ਮੈਂ ਉਸ ਤੋਂ ਅੱਗੇ ਜਾਂਦਾ ਕਿਵੇਂ ਤਾਂ ਫਕੀਰ ਕਹਿੰਦਾ ਕਿ ਮਾਂ ਭਗਤਾ ਜੇ ਤੂੰ ਕੋਸ਼ਿਸ਼ ਕਰਦਾ ਤਾਂ ਤੂੰ ਖਾਈ ਵੀ ਟੱਪ ਜਾਂਦਾ ਪਹਾੜ ਵੀ ਟੱਪ ਜਾਂਦਾ ਜੇ ਤੂੰ ਉੱਥੇ ਬਹਿ ਕੇ ਇਸ ਤੋਂ ਜਿਵੇਂ ਜਿਵੇਂ ਮੈਂ ਅੱਗੇ ਗਿਆ ਸੀ ਉੱਥੇ ਬਹਿ ਕੇ ਕਿਤੇ ਸਮਾਧੀ ਲਾਉਂਦਾ ਪਰਮਾਤਮਾ ਨਾਲ ਜੁੜਦਾ ਜਿਹੜੀ ਅੰਦਰਲੀ ਤੇਰੀ ਆਤਮਾ ਸੀ ਉਹ ਖੁਸ਼ ਹੁੰਦੀ ਤਾਂ ਤੂੰ ਬਹੁਤ ਜ਼ਿਆਦਾ ਅਮੀਰ ਹੋ ਸਕਦਾ ਸੀਗਾ ਤੇ ਇਸ ਕਰਕੇ ਕਿਸੇ ਖਾਸ ਸੀ ਇਸ ਕਰਕੇ ਮਹਾਂਪੁਰਸ਼ਾਂ ਨੇ ਇਸੇ ਕਰਕੇ ਕਿਹਾ ਕਿ ਬਾਹਰੀ ਸੁੱਖ ਸਹੂਲਤਾਂ ਦੇ ਨਾਲ ਆਪਾਂ ਅਮੀਰ ਨਹੀਂ ਹੋ ਸਕਦੇ ਜਿੰਨਾ ਚਿਕਰ ਆਪਣਾ ਅੰਦਰਲੀ ਆਤਮਾ ਅਮੀਰ ਨਹੀਂ ਹੁੰਦੀ ਤੇ ਇਸ ਕਰਕੇ ਪਰਮਾਤਮਾ ਨਾਲ ਜੁੜੋ ਜਿੰਨਾ ਹੋ ਸਕਦਾ ਸਿਮਰਨ ਕਰੋ ਜੋ ਵੀ ਤੁਸੀਂ ਪਾਠ ਪੂਜਾ ਜਿਸ ਵੀ ਤਰ੍ਹਾਂ ਦੀ ਕਰਨੀ ਚਾਹੁੰਦੇ ਹੋ ਉਸ ਤਰ੍ਹਾਂ ਦੀ ਕਰੋ ਤੇ ਪਰਮਾਤਮਾ ਨਾਲ ਜੁੜੋਗੇ ਤਾਂ ਆਪਣੀ ਅੰਦਰਲੀ ਅਮੀਰੀ ਹੋਊਗੀ ਅੰਦਰੋਂ ਆਪਾਂ ਖੁਸ਼ ਹੋਵਾਂਗੇ ਤਾਂ ਬਾਹਰ ਵਾਲੇ ਹਰੇਕ ਤੂਫਾਨ ਦੇ ਨਾਲ ਲੜ ਲਾਂਗੇ ਹਰੇਕ ਜੋ ਵੀ ਮੁਸੀਬਤਾਂ ਉਹਨਾਂ ਨੂੰ ਆਪਾਂ ਸੀ ਕਰਕੇ ਕੱਟ ਦਿਆਂਗੇ ਕੋਈ ਵੀ ਇਹੋ ਜਿਹੀ ਆਪਾਂ ਨੂੰ ਮੁਸੀਬਤ ਆ ਜਿਹੜੀ ਪਹਾੜ ਨਹੀਂ ਲੱਗੂਗੀ ਜੇ ਆਪਾਂ ਪਰਮਾਤਮਾ ਨਾਲ ਜੁੜੇ ਹੋਵਾਂਗੇ ਤੇ ਪਰਮਾਤਮਾ ਇਹੋ ਜਿਹਾ ਕੋਈ ਟਾਈਮ ਹੀ ਨਹੀਂ ਉਸ ਵਕਤ ਤੇ ਲਿਆਉਂਦਾ ਜਿਹਦੇ ਜਿਹਨੂੰ ਉਹ ਤਣੋ ਮਨੋ ਪਰਮਾਤਮਾ ਆਪਦਾ ਬੱਚਾ ਬਣਾ ਲੈਂਦਾ ਤੇ ਇਹੋ ਜਿਹਾ ਕੋਈ ਕਸ਼ਟ ਆਉਣ ਹੀ ਨਹੀਂ ਦਿੰਦਾ ਜਿੱਥੋਂ ਕਿ ਆਪਾਂ ਹਾਰ ਮੰਨਜੀਏ ਜਿਸ ਤਰ੍ਹਾਂ ਇੱਕ ਮਾਂ ਆਪਦੇ ਬੱਚੇ ਦੀ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਨਹੀਂ ਆਉਣ ਦਿੰਦੀ ਇਸੇ ਤਰ੍ਹਾਂ ਪਰਮਾਤਮਾ ਨਾਲ ਜਦੋਂ ਜੁੜ ਜਾਂਦੇ ਤਾਂ ਪਰਮਾਤਮਾ ਵੀ ਆਪਦੇ ਬੱਚਿਆਂ ਦੀ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਨਹੀਂ ਆਉਣ ਦਿੰਦਾ ਬਾਹਰੀ ਪੈਸੇ ਤੇ ਦੁਨਿਆਵੀ ਧੰਦਿਆਂ ਤੋਂ ਇੰਨਾ ਵੀ ਨਾ ਲਾਲਚ ਪਾਓ ਇੰਨੀ ਮੋਹ ਨਾ ਪਾਇਆ ਜਾਵੇ ਕਿ ਸਾਨੂੰ ਬਾਹਰੀ ਸੁੱਖ ਸਹੂਲਤ ਸਾਰੀ ਹੋਵੇ ਤੇ ਪਰ ਅੰਦਰੋਂ ਬਿਲਕੁਲ ਖੋਖਲੇ ਹੋਈਏ ਇਸ ਤਰ੍ਹਾਂ ਦੀ ਜ਼ਿੰਦਗੀ ਨਾਲੋਂ ਬਿਹਤਰ ਹੈ ਕਿ ਕਿਸੇ ਕੋਈ ਵੀ ਜ਼ਿੰਦਗੀ ਨਾ ਜੋਈ ਜਾਵੇ ਤੇ ਇਸ ਨਾਲ ਆਪਾਂ ਅੱਜ ਵਾਲੀ ਵੀਡੀਓ ਨੂੰ ਐਂਡ ਕਰਦੇ ਹਾਂ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ ਤਦ ਤੱਕ ਲਈ ਸਤਿ ਸ਼੍ਰੀ ਅਕਾਲ।